नमस्कार आदाब सत श्री अकाल पिंड पंजाबी चैनल हाजिर है जी एक बार फिर इलाके दियां कुछ प्रमुख गतिविधियां लेके। सो आज दी गतिविधि आ रही है जी 14/4/2019 पिंड जरग तहसील पहल जिला लुधियाना तो जिथे हर साल की तरह इस साल भी विसाखी का दिहाड़ा समूह नगर निवासियों के सहयोग सदका पिंड जरग के दोनों ही गुरुद्वारों में बहुत ही श्रद्धा प्रेम भावना अते उत्साह नाल मनाया गया। सो तुसी वेख सकते हो पिंड जरग के बाहरले गुरु घर दियां कुछ यादगारी तस्वीरां जिथे ये दिहाड़ा बहुत ही श्रद्धा नाल मनाया गया। विसाखी का त्यौहार भारतीय इतिहास विच विशेष महत्ता रखता है, विशेष करके सिख इतिहास विच तां विसाखी नूं नव जागृति का दिवस भी स्वीकार किया गया है। सो विसाखी का त्यौहार जिथे कणक खरीफ की फसल के पकण का प्रतीक है उत्थे ही धन श्री गुरु गोबिंद सिंह जी ने सन 1699 ईस्वी नूं खालसा पंथ की साजना करके एक नवी कौम की सिरजना की। सो तद तो मगरों विसाखी का यह दिन खालसा साजना के पवित्र पुरब वजों भी मनाया जाता है। सो पिंड जरग तो इस दिहाड़े नूं मनाउण लई भारी गिणती विच लोकां ने शमूलियत की। बच्चे नौजवान बीबियां मातावां हर एक वर्ग के लोगों ने गुरु घर आके हाजरी लगवाई अते मत्था टेकिया। सो इस तरह इस तो मगरों गुरुद्वारे दे खजांची मास्टर बलबीर सिंह ने पिछले साल का लेखा जोका पहुंचियां संगतां नूं दस्या। सो इस तरह इस त्यौहार नाल संबंधित पिंड जरग दे छोटे बच्चियां ने भी पहुंचियां हुई संगतां लई ठंडे मिठे जल दी छबील लगाई जो कि एक बहुत ही वधिया अते चंगा उपराला। सो इस तरह इस पवित्र दिहाड़े नूं मुख रखते हुए पिंड जरग दे सेवकां वल्लों पहुंचियां हुई संगतां लई दाल रोटी जलेबियां लड्डू अते होर कई वस्तां दे लंगर भी लगवाए गए। सो आओ हुण गल करके वेखदे हां समूह पंचायत जरग अते कुछ पतवंते सज्जणा नाल। सो दोस्तों हुण आपां जी मौजूद हां इतिहासक पिंड जरग दे बाहरले गुरु घर विखे जिथे अज इतिहासक दिन विसाखी का दिहाड़ा बहुत ही श्रद्धा पूर्वक समूह नगर निवासियों वालों मनाया गया। सो मेरे नाल पिंड जरग तो पतवंते सज्जण समूह नगर निवासी अते समूह पंचायत जरग मौजूद आ। सो आओ आपां इस मौके ते गल करके वेखदे हां समूह पंचायत नाल अते पतवंते सज्जण नाल की कहना उन्हां दा इस मौके ते। सब तो पहला तो जी सरपंच साहब पिंड पंजाबी चैनल दे विच तुहाडा बहुत बहुत स्वागत जी। बहुत बहुत धन्यवाद जी पिंड पंजाबी चैनल दा। सरपंच साहब अज जो हर साल की तरह अपने पिंड जरग विखे दोनों ही गुरुद्वारों के विच यह विसाखी का दिहाड़ा मनाया गया इस ते तुसीं की कहना चाहुंदे हो? विसाखी के दिहाड़े ते समूह नगर निवासियां देशवासियां ते बाहर विदेशों बैठे समूह पंजाबियों विसाखी के दिहाड़े ते बहुत बहुत मुबारक जी।
ਇਹ ਵਿਸਾਖੀ ਦਾ ਦਿਹਾੜਾ ਜੀ ਬਹੁਤ ਮਹੱਤਵਪੂਰਨ ਆ। ਇਸ ਵਿਸਾਖੀ ਦੇ ਦਿਹਾੜੇ 'ਤੇ ਹੀ ਕਣਕ ਪੱਕਦੀ ਆ ਜੀ। ਇੱਕ ਇਹ ਚੰਗੀ ਗੱਲ ਹੁੰਦੀ ਆ ਵੀ ਫਸਲ ਆਉਣੀ ਹੁੰਦੀ ਆ ਨਵੀਂ, ਅਤੇ ਦੂਜਾ ਖਾਲਸਾ ਪੰਥ ਦੀ ਸਾਜਣਾ ਹੋਈ ਸੀ ਜੀ ਵਿਸਾਖੀ ਦੇ ਦਿਹਾੜੇ 'ਤੇ। ਇਸ ਕਰਕੇ ਇੱਕ ਵੱਖਰੀ ਕੌਮ ਗੁਰੂ ਗੋਬਿੰਦ ਸਿੰਘ ਜੀ ਨੇ ਸਾਜੀ ਸੀ, ਜਿਹੜੀ ਕਿ ਬੜੀ ਚੜ੍ਹਦੀ ਕਲਾ 'ਚ ਸਮੂਹ ਦੇਸ਼ 'ਚ ਔਰ ਵਿਦੇਸ਼ਾਂ 'ਚ ਆਪਣੀ ਮਿਹਨਤ ਸਦਕਾ ਝੰਡੇ ਗੱਡ ਰਹੇ ਨੇ, ਅਤੇ ਰਹਿੰਦੀ ਦੁਨੀਆ ਤੱਕ ਇਹ ਸਿੱਖ ਕੌਮ ਕਾਇਮ ਰਹੂਗੀ ਔਰ ਚੜ੍ਹਦੀ ਕਲਾ 'ਚ ਰਹੂਗੀ, ਇਹੀ ਅਸੀਂ ਆਮਨਾ ਕਰਦੇ ਹਾਂ ਅਤੇ ਇਹੀ ਆਸ ਆ ਸਾਨੂੰ। ਅਤੇ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਜੀ ਵਿਸਾਖੀ ਦੇ ਦਿਹਾੜੇ 'ਤੇ ਸਾਰਿਆਂ ਵੱਲੋਂ, ਪੰਚਾਇਤ ਵੱਲੋਂ ਔਰ ਸਮੂਹ ਕਮੇਟੀ ਵੱਲੋਂ, ਗੁਰਦੁਆਰਾ ਕਮੇਟੀ ਵੱਲੋਂ। ਸਰਪੰਚ ਸਾਹਿਬ, ਜਿਸ ਤਰ੍ਹਾਂ ਆਪਣੇ ਪਿੰਡ ਜਰਗ ਦੇ ਵਿੱਚੋਂ ਕਈ ਨੌਜਵਾਨ ਵੀ ਅਤੇ ਕਈ ਪਰਿਵਾਰ ਕਾਫੀ ਲੰਮੇ ਸਮੇਂ ਤੋਂ ਬਾਹਰਲੇ ਮੁਲਕਾਂ ਵਿੱਚ ਵੀ ਵਸੇ ਨੇ, ਉਹਨਾਂ ਦਾ ਵੀ ਇੱਕ ਤਰ੍ਹਾਂ ਨਾਲ ਪਿੰਡ ਜਰਗ ਦੇ ਨਾਲ ਬਕਾਇਦਾ ਮੋਹ ਆ, ਪ੍ਰੇਮ ਰੱਖਦੇ ਨੇ, ਉਹ ਭਾਵਨਾ ਵੀ ਰੱਖਦੇ ਨੇ ਪਿੰਡ ਜਰਗ ਦੇ ਲਈ। ਇਸ ਮੌਕੇ 'ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਉਹਨਾਂ ਨੂੰ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਬਾਹਰਲੇ ਮੁਲਕਾਂ ਵਿੱਚ ਵੀ ਇਹ ਦਿਹਾੜਾ ਬੜੀ ਹੀ ਸ਼ਰਧਾਪੂਰਵਕ ਮਨਾਇਆ ਜਾਂਦਾ? ਬਿਲਕੁਲ ਜੀ, ਦੁਨੀਆ ਭਰ 'ਚ ਦਿਹਾੜਾ ਬੜੀ ਧੂਮਧਾਮ ਅਤੇ ਬਹੁਤ ਹੀ ਸਤਿਕਾਰ ਸਹਿਤ ਮਨਾਇਆ ਜਾਂਦਾ। ਅਤੇ ਬਾਹਰ ਵੱਸਦੇ ਆਪਣੇ ਪਿੰਡ ਵਾਸੀਆਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਿੰਡ ਨਾਲ ਜੁੜੇ ਰਹੋ, ਸਾਂਝਾ ਕੰਮ ਹੁੰਦਾ, NRI ਵੀਰ ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ, ਹਿੱਸਾ ਲੈਂਦੇ ਨੇ, ਤਾਂ ਚੰਗਾ ਲੱਗਦਾ। ਅਤੇ ਸਾਡੀ ਵੀ ਇਹੀ ਉਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਆ ਅਤੇ ਸਾਡੀ ਕਾਮਨਾ ਵੀ ਉਹ ਪਿੰਡ ਨਾਲ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ ਜੀ। ਸੋ ਇਹ ਸੀ ਜਸਪ੍ਰੀਤ ਸਿੰਘ ਜੀ ਸੋਨੀ ਬਾਈ ਹੁਣਾਂ ਨੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਪਵਿੱਤਰ ਦਿਹਾੜੇ ਦੀਆਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ ਵਧਾਈਆਂ ਦਿੱਤੀਆਂ ਨੇ। ਸੋ ਆਓ ਆਪਾਂ ਹੁਣ ਗੱਲ ਕਰਕੇ ਹੋਰ ਵੀ ਪਤਾ ਕਰਦੇ ਹਾਂ ਇੱਥੋਂ ਜੋ ਸਾਡੇ ਜਰਗ ਦੇ ਮੁੱਖ ਜਿਹੜੇ ਪਤਵੰਤੇ ਸੱਜਣ ਨੇ ਅੱਜ ਗੁਰਦੁਆਰਾ ਬਾਹਰਲੇ ਗੁਰੂ ਘਰ ਵਿਖੇ ਮੌਜੂਦ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਉਹ ਵੀ ਸਾਡੇ ਨਾਲ ਮੌਜੂਦ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਸਾਹਿਬ ਇਸ ਮੌਕੇ 'ਤੇ ਅੱਜ? ਮੈਂ ਤਾਂ ਸਮੂਹ ਸਾਧ ਸੰਗਤ ਨੂੰ ਵਧਾਈ ਦੇਣਾ ਚਾਹਾਂਗਾ ਵਿਸਾਖੀ ਦੇ ਪੁਰਬ 'ਤੇ। ਠੀਕ ਆ ਜੀ, ਸਾਡੇ ਨਾਲ ਹੁਣ ਮੌਜੂਦ ਨੇ ਜੀ ਆਪਣੇ ਪੰਚ ਪਵਨਦੀਪ ਸਿੰਘ ਮੰਡੇਰ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਮੌਕੇ 'ਤੇ? ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਪੰਜਾਬੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਪਿੰਡਾਂ ਦੇ ਵਿੱਚ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਜੋ ਵੀ ਗਤੀਵਿਧੀ ਹੁੰਦੀ ਹੈ ਉਹਨੂੰ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਸਾਰੇ ਹਿੰਦੁਸਤਾਨ ਦੇ ਵਿੱਚ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰਦਾ ਹੈ। ਮੈਂ ਪਿੰਡ ਪੰਜਾਬੀ ਚੈਨਲ ਦਾ ਧੰਨਵਾਦ ਕਰਦਾ ਹਾਂ। ਉਸ ਤੋਂ ਬਾਅਦ ਜੋ ਵਿਸਾਖੀ ਦਾ ਦਿਹਾੜਾ ਹੈ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਬਹੁਤ ਹੀ ਸ਼ਰਧਾਪੂਰਵਕ ਨਾਲ ਮਨਾਇਆ ਜਾਂਦਾ ਹੈ। ਸਾਰੇ ਹਰੇਕ ਘਰ ਦੇ ਵਿੱਚ ਖੁਸ਼ੀ ਹੁੰਦੀ ਹੈ, ਜੋ ਪਿੰਡ ਦੇ ਵਿੱਚ ਲੰਗਰ ਲਾਏ ਜਾਂਦੇ ਹਨ, ਸਾਂਝੇ ਇੱਕ ਸਾਂਝ ਦਾ ਪ੍ਰਤੀਕ ਦਿਖਾਉਂਦੇ ਹਨ, ਸਾਰਾ ਭਾਈਚਾਰਾ ਇੱਥੇ ਇਕੱਠਾ ਹੁੰਦਾ ਹੈ। ਸਾਡੇ ਪਿੰਡ ਵੀ ਗੁਰਦੁਆਰਾ ਜਰਗ ਸਾਹਿਬ ਵਿੱਚ ਲੰਗਰ ਲਾਏ ਗਏ ਨੇ, ਹਰੇਕ ਸੰਗਰਾਂਦ ਨੂੰ ਲੱਗਦੇ ਨੇ, ਇੱਕ ਸਪੈਸ਼ਲ ਵਿਸਾਖੀ ਨੂੰ ਸਪੈਸ਼ਲ ਲਾਏ ਜਾਂਦੇ ਹਨ, ਜੋ ਕਿ ਬਹੁਤ ਹੀ ਸਤਿਕਾਰ ਸ਼ਰਧਾਪੂਰਵਕ ਨਾਲ ਮਨਾਇਆ ਗਿਆ ਹੈ। ਬਾਕੀ ਇੱਕ ਛੋਟੇ ਬੱਚਿਆਂ ਨੇ ਇੱਥੇ ਛਬੀਲ ਲਾਈ ਆ, ਜਿਨ੍ਹਾਂ ਨੇ ਘਰ ਹਰੇਕ ਘਰ ਦੇ ਵਿੱਚੋਂ 10-10, 20-20 ਰੁਪਏ ਇਕੱਠੇ ਕਰਕੇ, ਜੋ ਕਿ ਬੱਚਿਆਂ ਦੀ ਉਮਰ 9-10 ਸਾਲ ਦੇ ਵਿੱਚ ਹੈ, ਉਹਨਾਂ ਨੇ ਵੀ ਆਪਣਾ ਇਸ ਦੇ ਵਿੱਚ ਯੋਗਦਾਨ ਪਾਇਆ ਹੈ ਵਿਸਾਖੀ ਦੇ ਦਿਹਾੜੇ ਦੇ ਵਿੱਚ। ਸੋ ਇਹ ਸੀ ਪਿੰਡ ਜਰਗ ਤੋਂ ਸਮੂਹ ਪੰਚਾਇਤ ਅਤੇ ਨਗਰ ਨਿਵਾਸੀ, ਜਿਨ੍ਹਾਂ ਨੇ ਬਹੁਤ ਹੀ ਸਤਿਕਾਰਪੂਰਵਕ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਇਸ ਪਵਿੱਤਰ ਦਿਹਾੜੇ 'ਤੇ ਬਹੁਤ ਬਹੁਤ ਵਧਾਈਆਂ ਦਿੱਤੀਆਂ ਨੇ। ਪਿੰਡ ਜਰਗ ਤੋਂ ਪਿੰਡ ਪੰਜਾਬੀ ਚੈਨਲ ਦੀ ਵਿਸ਼ੇਸ਼ ਰਿਪੋਰਟ।